ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਭ ਦਾ ਸਾਡੇ ਚੈਨਲ ਉੱਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਅਸੀਂ ਫੀਮੇਲ ਸਕੇਲ ਲਈ ਸ਼ਬਦ ਕਰਨ ਜਾ ਰਹੇ ਹਾਂ ਜੀ। ਆਪ ਸੰਗਤ ਦਾ ਵੱਲੋਂ ਹੁਕਮ ਹੋਇਆ ਸੀ ਕਿ ਸਾਨੂੰ ਫੀਮੇਲ ਸਕੇਲ ਤੋਂ ਸਾਵਣ, ਸਰਸੀ, ਕਾਮਣੀ, ਚਰਨ ਕਮਲ ਸੋ ਪਿਆਰ, ਇਹ ਸਾਨੂੰ ਸ਼ਬਦ ਸਿਖਾਇਆ ਜਾਵੇ। ਅੱਜ ਅਸੀਂ ਇਹ ਸ਼ਬਦ ਕਰਨ ਜਾ ਰਹੇ ਹਾਂ ਜੀ। ਸ਼ਬਦ ਦਾ ਸਕੇਲ ਹੈ ਪੰਜਵਾਂ ਕਾਲਾ, ਕੋਡ ਹੈ ਰੇ ਮਾ ਅਤੇ ਧਾ, ਮਾ ਤੀ ਵੱਲ ਲੱਗਣਾ ਹੈ ਜੀ। ਕਹਿਰਵਾ ਤਾਲ ਵਿੱਚ ਇਹ ਸ਼ਬਦ ਹੈ। ਆਓ ਪਹਿਲਾਂ ਪੂਰਾ ਸ਼ਬਦ ਸੁਣਦੇ ਹਾਂ, ਫਿਰ ਆਪਾਂ ਇਸ ਨੂੰ ਸਲੋ ਕਰ ਸਕਦੇ ਹਾਂ। ਧਿਆਨ ਨਾਲ ਦੇਖੋ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਬਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤ੍ਰਿਣ ਪ੍ਰਭ ਸੰਗ ਮੋਲਿਆ, ਸਮਰੱਥ ਪੁਰਖ ਅਪਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਹਰ ਮਿਲਣ ਨੂੰ ਮਨ ਲੋਚਦਾ, ਜਿਨ ਰਾਮ ਨਾਮ ਉਰਹਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਚਰਨ ਕਮਲ
ਪਾਣੀ ਸ਼ਬਦ ਆਉਣਾ ਹੈ ਜੀ। ਆਓ ਆਪਾਂ ਇਸ ਸ਼ਬਦ ਨੂੰ ਫਿਰ ਸਲੋ ਕਰਕੇ ਸਿੱਖਦੇ ਹਾਂ, ਧਿਆਨ ਨਾਲ ਦੇਖੋ ਜੀ। ਸਕੇਲ ਹੈ ਪੰਜਵਾਂ ਕਾਲਾ, ਤਾਲ ਕਹਿਰਵਾ, ਕੋਡ ਹੈ ਰੇ ਮਾ ਤੀਬਰ ਅਤੇ ਧਾ। ਸ਼ਬਦ ਕਰਨ ਤੋਂ ਪਹਿਲਾਂ ਤੁਸੀਂ ਇਹ ਕੋਡ ਪ੍ਰੈਸ ਕਰਨਾ ਹੈ। ਸਤਾਈ ਸਾਵਣ ਸਰਸੀ ਕਾਮਣੀ, ਇਹਨਾਂ ਕਰਦੇ ਹਾਂ, ਮਾ ਤੀਬਰ ਹੈ। ਮਾ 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 ਗਾ ਮਾ ਗਾ ਰੇ, ਤਿੰਨ ਵਾਰ ਮਾ ਹੈ। ਸਾਵਣ ਸਰਸੀ ਨਾਲ ਹੀ ਕਾਮਣੀ, ਇਹ ਹੈਗੇ ਨੀ ਮੰਦਰ ਸਪਤਕ ਵਾਲਾ। ਨੀ ਰੇ ਗਾ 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 ਮਾ ਗਾ ਰੇ ਕਾਮਣੀ, ਨਾਲ ਹੀ ਚਰਨ ਕਮਲ ਸਿਉਂ ਰੇ ਗਾ ਧਾ ਮਾ ਮਾ ਗਾ ਰੇ, ਚਰਨ ਕਮਲ ਸਿਉਂ ਪਿਆਰ ਗਾ ਗਾ ਰੇ ਰੇ, ਨਾਲ ਹੀ ਖਾਲੀ ਆਉਣਾ ਹੈ। ਆਪਾਂ ਸਿਰਫ ਖਾਲੀ ਵਜਾਉਣਾ ਹੈ ਨਾ ਪਾਠ। ਮਾ ਗਾ ਰੇ ਗਾ ਰੇ, ਫਿਰ ਦੇਖ ਲਓ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਜਦੋਂ ਆਪਾਂ ਅੱਗੇ ਜਾਣਾ ਹੈ ਅੰਤਰੇ ਵੱਲ, ਇਹ ਖਾਲੀ ਆਉਣਾ ਹੈ। ਰੇ ਗਾ ਮਾ ਪਾ ਧਾ, ਇਹ ਮਾ ਤੀਵਰ ਹੈ। ਅੰਦਰ ਦੇਖੋ ਧਿਆਨ ਨਾਲ ਜੀ, ਜਿੱਥੇ ਇੱਕ ਅੰਤਰਾ ਹੋਣਾ ਹੈ ਸਾਰੇ ਅੰਤਰ ਉੱਥੇ ਹੋਣੇ ਹੈ। ਮਨ ਤਨ ਰਤਾ ਧਾਨੀ ਧਾ ਪਾ ਪਾ ਮਾ ਮਾ, ਮਨ ਤਨ ਰਤਾ ਸੱਚ ਰੰਗ, ਗਾ ਗਾ ਮਾ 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 ਗਾ ਰੀ ਰੀ ਸੱਚ ਰੰਗ, ਨਾਲ ਹੀ ਇੱਕੋ ਰੇ ਗਾ ਧਾ ਇੱਕੋ ਨਾਮ ਆਧਾਰ। ਫਿਰ ਦੇਖੋ, ਇੱਕੋ ਨਾਮ ਆਧਾਰ। ਫਿਰ ਅੱਗੇ ਜਾਣਾ ਆਪਾਂ ਨੇ ਅੱਗੇ। ਬਿਖਿਆ ਉੱਥੇ ਹੋਣਾ ਹੈ, ਬਿਖਿਆ ਰੰਗ ਕੂੜਾਵਿਆ ਦਿਸਨ ਸਭੇ ਛਾਰ। ਹੁਣ ਸਤਾਈ ਵੱਲ ਕਿਵੇਂ ਆਉਣਾ ਹੈ। ਮਾ ਗਾਰੀ ਗਾਰੀ ਖਾਲੀ ਕਰਕੇ, ਨਾਲ ਹੀ ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉਂ ਪਿਆਰ। ਸੋ ਇਸ ਤਰ੍ਹਾਂ ਇਹ ਸ਼ਬਦ ਆਉਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।